प्यार दे रहे हो, थैंक यू सो मच। जिवें कि थोड़ी कई बार डिमांड रही है कि तुम अपने गड्डी रिलेटेड वीडियो नहीं दिंदे, अज मैं स्पैशली कारोबार लुधियाना जो कि एक हैगा शोरूम है जो सारे एक्सेसरी वगैरह में डील करते हैं, तो अगर भी तुम इन्होंने वीडियो देखते रहने हो, क्रिकेट वाली वीडियो बहुत ज्यादा प्यार दिता, उस थैंक यू सो मच। तो मैं बाई ने बुला करूँ, बाई ने करूँ की हाल चाल है, ठीक ठाक हो? तो अज मैं अपनी गड्डी का ही काम करा रहा इन्होंने को, लाइक मैं थोड़ी एक्सेसरी लगन आई थी जी नहीं सी, फिर ये शीशे जो साइड वाले से फोल्डेबल नहीं सके, फिर कुछ स्टेयरिंग का कवर चेंज करने वाले थे, लाइक फिर मेन चीज़ दसदा कि मैं डैम्पिंग करवा लग्या इन गड्डी आप भी लोड महसूस हुई है कि चलो अभी करा के देखिए, बड़ी वीडियो चीज़ें एक दिन मैं किसी गड्डी से बैठा सी तो मैंने वधिया लगी कि यार बड़ी साउंड प्रूफ जी है, तो मैं थोड़ा डिटेल देवे मेन डैम्पिंग की, डैम्पिंग है कि है किमें किमें होंगी है, की कॉस्टिंग आँदी है, कि टाइम लगता है, तो क्यों करवानी चाहिए है, जरूरी क्यों है, लग्जरी गड्डियों के मोस्टली आँदी है, बाकी सू बाई सारी डिटेल देंगे कि किमें किमें है, वीडियो सारी ध्यान में देखो, बाकी कोई भी एक्सेसरी रिलेटेड गड्डी की चाहिए हो तो इन्हें डील कर सकते हो, इंस्टाग्राम वगैरह के अपडेट वगैरह उत्तर चलते रहते हैं, तो नंबर वगैरह भी सारे मैं थले वीडियो से पाऊँगा, ठीक है। डैम्पिंग करने के भी बहुत सारे तरीके हैं, कुछ पर्टिकुलर एरिया होंगे जितने मेन जरूरी होंगी है, तो आप स्टार्ट करेंगे जी बिल्कुल बेसिक नैसेसिटी है वो है डोर्स तो, ठीक है। तो आप हम ये गत्ते खोलों तो तुम दिखावे कि डोर सब तो ज़्यादा असेंशियल क्यों होंगे है, डोरस हों फ्लोर होंगे ने, फेंडर लाइनिंग होंगी है, वो की है तो पूरा लाइक साउंड प्रूफ हो जाती गड्डी, बेसिकली डैम्पिंग अज की डेट कस्टमर लगता कि सिर्फ ऑडियो ऑपरेट किया तो डैम्पिंग की जरूरत है, बट इदा नहीं है, वो आप दिखावे कि किन्ना का फर्क पै जाता, बिना ऑडियो अपग्रेड किए भी तुम डैम्पिंग रहो तो वह भी बहुत बेनीफिट मिलता है, लाइक रोड से चलते गड्डी थोड़ा साउंड ही महसूस नहीं होनी अंदर, मैं भी तुम दिखा लाइक ना दिखाने भाई आज आ जाओ माड़ा जहाँ, हम तुम एक चीज़ तुम देख सकते हो जी मैंने भी बाइक ने दिखाई है, तुम नॉर्मली हम नॉइस चेक कर सकते हो ये कि आवाज आ रही है, ठीक है, खड़करी नहीं मारी जमा ही, तो अभी बंद भी कर दें तो लाइक गड्डी की आवाज़ इदा होंगी है, ठीक है, साउंड जी आवाज़ इदा नहीं, मैंने बाई ने दसी है गल पे की बेनीफिट्स है, बाकी अभी तुम नाल कर रहे हैं दिखा रहे हैं, बाकी डिटेल बाई दे देंगे वधिया, तुम क्लीयर करो कि डैम्पिंग का फायदा की है, क्यों करवानी चाहिए है। देखो सर पहली गल तो डैम्पिंग जिवें तुहानूं पहले दस्सिया जरूरी नहीं है कि जो आप ऑडियो करिए तो ही आप डैम्पिंग करवा सकते हैं या तो ही बेनीफिट रहेगा, डैम्पिंग का बेनीफिट ही बेनीफिट है, बेसिकली एक तो साउंड प्रूफ हो जाती गड्डी, अपनी गड्डियों च लाइक चादर बहुत पतली आती है जी अपने इतने, हम आप जिम्मे बड़ी गड्डी लग्जरी गड्डी च बहने हैं, लग्जरी गड्डी क्यों लग्जरी कही जाती क्योंकि वह कैबिन बहुत साइलेंट होता है, वो बह के अलग ही एक फील आता, साइलेंट कैबिन का एक अलग ही फील, तो ये चीज़ उही काम करती है, थोड़ा कैबिन एक तो साइलेंट करती है, बाकी डोर्स से थोड़ा सॉलिडनेस करती है, थोड़ा मास लगा देती है बॉडी से, प्लस थोड़ा हीट इंसुलेटेड बनती है, गर्मी हीट थोड़ी घट आती है, कूलिंग वगैरह का भी इफेक्ट पैना, कूलिंग वगैरह का भी इफेक्ट पेगा, बाकी जो ऑडियो चाहे ओरिजिनल लगे जो मर्जी लगे वो ओबियसली एनहेंस हो जाता, बाकी एक गल बाई ने जी की है हीट वाली, मैं भी मानता कि लाइक जो चादर गर्म होंगी गड्डी धुप्पे खड़ी होंगी है तो वो हीट अब्जॉर्ब कर लेंगी है, ठीक है, वो गड्डी हीट अंदर ज्यादा होंगी है, बाकी मैं लवा रहा हूँ मैं चीज़ देखूंगा भी कि फर्क आता है, सू भी मैं इंस्टाग्राम से मेरे भी व्यूज देख सकते हो कि सिस्टम है, तो हूँ आप दिखाने के बारे भी है कि है किमें किमें साढ़े को पई है कि कंपनी की है तो की कुछ है, एक सर मैं गल होर क्लीयर करना चाहूँगा, जिम्मे आप रॉयल चॉइस सब तो लग्जरी कार मानते हैं, वो एक फैक्ट है कि गड्डी 300 किलो की डैम्पिंग लगी होंगी, 300 किलो की, वो तुम्हें घड़ी की लाइक टिक टिक भी सुनती है बह के अंदर, वो इन्नी साइलेंट है, इसलिए लग्जरी कार सब तो नंबर वन जाती है, ठीक है। तो हम आप जिम्मे नॉर्मल आप बी एम वगैरह की भी गल करते हैं, कैबिन हमेशा साइलेंट रहता, वो चादर नहीं मुकी है, वो फुली डैम्प्ड होती है, फ्लोर डैम्प, सारी गड्डी फ्लोर वगैरह भी प्रॉपर डैम्प, फेंडर लाइनिंग भी डैम्पिंग होती है, असं भी करते हैं फेंडर लाइनिंग, सारी तेज लाइक बारिश गड्डी चला रहे हो पानी के छिट्टे इतने बजे प्लास्टिक पार्ट है तो वो डैम्पिंग जो होती है तो कोई फील नहीं होता सर, यदि कोई मतलब वो होता भी है कि इन्ने टाइमली रहनी है या कुछ भी होता है, ये सर लाइफ टाइम है, अच्छी डैम्पिंग लगवाओगे लाइफ टाइम, कभी उतरने की दिक्कत नहीं है, कोई ये दिक्कत नहीं, जब तक तुम आप नहीं उतारना चाहो ये नहीं उतरेगी, ठीक है। चलो आप देखते हैं अगे, तो ये अपने को सारी डैम्पिंग की रेंज हैगी है, बेसिकली ब्रांड्स बहुत अवेलेबल ने मार्केट, बट मैं कुछ टॉप सिलेक्टेड ब्रांड्स ही रखना जिड़े कि सूँ पता कि रिजल्ट बहुत अच्छा है, तो मेल्टिंग वगैरह की दिक्कत नहीं आएगी, हम ये जी स्टार्टिंग रेंज हैगी है वो कुछ आ चीज़ आ जाती है, बट ये डैम्पिंग जी कंसीडर नहीं होती, बस एक कस्टमर को दिखाने लिए है कि ये चीज़ा कल नूं बहुत प्रॉब्लम करती है, ये चीज़ मेल्ट हो जाती है, बेसिकली आ इन्नी मोटी थिकनेस है तो डोज वगैरह तो बहुत घट ही कम करती है क्योंकि हीट नाले मेल्ट हो जाती है, मेल्टिंग की प्रॉब्लम है, तो जैसे एक डिफरेंस दिखाने लिए आप एक रखी हुई है जी कम वाली चीज़ ने वो इतों स्टार्ट हो जाती है, तो ये लाइक इंडियन ब्रांड की डैम्पिंग है, अच्छी डैम्पिंग है, वेट अच्छा है, 2 mm थिकनेस है, तो एलमीनियम तो सेल्फ एडिसिव होती है सारी,
ਤੋਂ ਖੋਲ੍ਹ ਕੇ ਆਪਾਂ ਇਹਨੂੰ ਪੇਸਟ ਕਰਨਾ ਹੁੰਦਾ ਅਤੇ ਫਲੈਕਸੀਬਿਲਿਟੀ ਥੋੜ੍ਹੀ ਇਹਦੀ ਨੋਰਮਲ ਹੈ। ਬਾਕੀ ਜਿਹੜੇ ਆ ਜਿੰਨੇ ਵੀ ਤੁਸੀਂ ਬ੍ਰਾਂਡਸ ਦੇਖ ਰਹੇ ਹੋ ਸਾਰੇ ਲੱਗੇ ਹੋਏ ਨੇ ਸਾਹਮਣੇ, ਇਹ ਸਾਰੇ ਰਸ਼ੀਅਨਸ ਬ੍ਰਾਂਡ ਨੇ। CTK ਕਾਫੀ ਬੰਦਿਆਂ ਨੇ ਸੁਣਿਆ ਹੋਣਾ, CTK ਬਹੁਤ ਵੈਲ ਨੋਨ ਬ੍ਰਾਂਡ ਹੈ। CTK ਸਿਲਵਰ, CTK ਗੋਲਡ, ਵਾਈਬ੍ਰੋ ਮੈਕਸ, ਡਾਕਟਰ ਆਰਟਰੈਕਸ, ਵਾਈਬ੍ਰੋ ਫਿਲਟਰ, ਇਹ ਸਾਰੇ ਆਪਸ਼ਨ ਆਪਣੇ ਕੋਲ ਅਵੇਲੇਬਲ ਰਹਿੰਦੇ, ਸਾਰੇ ਨਾਲੇ ਮੇਡ ਇਨ ਰਸ਼ੀਆ। ਇਹਨਾਂ ਵਿੱਚ ਕੋਈ ਕਿਸੇ ਵੀ ਡੈਂਪਿੰਗ 'ਚ ਕੋਈ ਮੈਲਟਿੰਗ ਦੀ ਪ੍ਰੋਬਲਮ ਨਹੀਂ ਹੈ, ਨਾਲੇ ਲਾਈਟ ਵੇਟ ਹੈ। ਬੇਸਿਕਲੀ ਕਸਟਮਰ ਨੂੰ ਲੱਗਦਾ ਕਿ ਡੈਂਪਿੰਗ ਸ਼ੀਟ ਜਿੰਨੀ ਭਾਰੀ ਹੋਊਗੀ ਉਨੀ ਵਧੀਆ ਹੋਊਗੀ, ਬਟ ਇਹਦਾ ਉਲਟਾ ਹੁੰਦਾ। ਇੱਕ ਅੱਧੀ ਸ਼ੀਟ ਲੱਗਣੀ ਹੋਵੇ ਮੈਟਰ ਨਹੀਂ ਕਰਦਾ, ਬਟ ਜਦੋਂ ਡੈਂਪਿੰਗ ਸ਼ੀਟਾਂ ਜ਼ਿਆਦਾ ਲੱਗਣੀਆਂ ਫਿਰ ਵੇਟ ਬਹੁਤ ਮੈਟਰ ਕਰਦਾ। ਕਈ ਵਾਰ ਗੱਡੀ ਓਵਰਵੇਟ ਹੋ ਜਾਂਦੀ ਹੈ, ਤੁਹਾਨੂੰ ਫੀਲ ਹੋਊਗਾ ਕਿ ਯਾਰ ਐਵਰੇਜ ਵੀ ਫਰਕ ਪੈ ਗਿਆ, ਸਭ ਕੁਝ ਹੋ ਗਿਆ, ਇਸ ਲਈ ਲਾਈਟ ਵੇਟ ਸ਼ੀਟ ਹਮੇਸ਼ਾ ਗੁੱਡ ਰਹਿੰਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਸਾਰੀ ਸਾਰੀ ਵਰਾਇਟੀ ਜਿਹੜੀ ਸਾਰਿਆਂ ਕੋਲ ਅਵੇਲੇਬਲ ਆ, ਤੁਸੀਂ ਆਪਣੇ ਹਿਸਾਬ ਨਾਲ। ਬਾਕੀ ਹਾਂ, ਇਹ 'ਚ ਮੇਨ ਡਿਫਰੈਂਸ ਕੀ ਆਉਂਦਾ? ਪ੍ਰਾਈਸ ਦਾ ਡਿਫਰੈਂਸ ਵੀ ਆ ਜਾਂਦਾ। ਬਿਲਕੁਲ, ਜਿਹੜੀ ਇਹ ਸ਼ੀਟਸ ਪਈਆਂ ਨੇ ਇਹਦੇ ਆਪਸ 'ਚ 100-150, 150, 150, 150 ਇਸ ਤੋਂ ਜ਼ਿਆਦਾ ਫਰਕ ਨਹੀਂ। ਵੈਸੇ ਨੋਰਮਲੀ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ ਸ਼ੀਟ ਦੇ ਹਿਸਾਬ ਨਾਲ ਹੁੰਦਾ ਜਾਂ ਪਰ ਸ਼ੀਟ ਦੇ ਹਿਸਾਬ ਨਾਲ ਹੁੰਦਾ? ਅਤੇ ਹੁਣ ਕਈ ਇਹਦੇ ਵਿੱਚੋਂ ਹੈਗੀਆਂ 2 mm ਮੋਟੀ ਥਿਕਨੈਸ ਵਾਲੀ, ਕਈ 1.8 mm ਵਾਲੀਆਂ ਹੈਗੀਆਂ ਨੇ, ਜਿਵੇਂ CTK 1.8 ਆਉਂਦੀ ਹੈ, ਡਾਕਟਰ ਆਰਟਰੈਕਸ ਜਾਂ ਵਾਈਬ੍ਰੋ ਫਿਲਟਰ ਜਾਂ ਵਾਈਬ੍ਰੋ ਮੈਕ, ਇਹ ਸਾਰੀਆਂ ਤੁਹਾਡੀ 2 mm ਥਿਕਨੈਸ ਦੇ ਨਾਲ ਆਉਂਦੀ। ਸਰ ਇਹਦੀ ਕੀ ਕੋਸਟਿੰਗ ਹੁੰਦੀ ਹੈ, ਲਾਈਕ ਕਿੱਥੋਂ ਸ਼ੁਰੂ ਹੋ ਜਾਂਦੀ ਹੈ? ਪਰ ਸ਼ੀਟ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਲਗਾ ਕੇ ਚੱਲੋ 450 ਤੋਂ ਸ਼ੁਰੂ ਹੋ ਜਾਂਦੀ ਹੈ ਸ਼ੀਟ, ਬੇਸਿਕ ਸ਼ੀਟ। ਅਤੇ ਨੋਰਮਲ ਗੱਡੀ 'ਚ ਕਿੰਨੀ ਕੁ ਲੱਗ ਜਾਂਦੀਆਂ ਨੇ? ਡਿਪੈਂਡਸ, ਸਿੰਗਲ ਡਬਲ ਕਰਾਉਣੀ ਹੋਵੇ? ਸਿੰਗਲ ਡਬਲ ਕਰਾਉਣੀ ਹੋਵੇ ਡਿਪੈਂਡ, ਜਿਵੇਂ ਹੈਚਬੈਕ ਗੱਡੀ ਹੈ, ਸਿੰਗਲ ਕਰਾਓ ਤਾਂ ਡੋਰਸ 'ਤੇ 4 ਲੱਗ ਜਾਂਦੀਆਂ ਨੇ, ਜੇ ਡਬਲ ਕਰਾਉਂਗੇ ਤਾਂ 8 ਲੱਗ ਜਾਂਦੀਆਂ। ਬਾਕੀ ਉਹ ਡਿਪੈਂਡ ਕਰਦਾ ਫਲੋਰ ਕਰਨਾ, ਫੈਂਡਰ ਕਰਨਾ, ਡਿੱਕੀ ਕਰਨਾ, ਉਹ ਸਾਰੀ ਫਿਰ ਉਹ ਸ਼ੀਟ ਦੇ ਹਿਸਾਬ ਨਾਲ ਹੁੰਦਾ। ਬਾਕੀ ਗੱਡੀ ਦੇ ਅਕੋਰਡਿੰਗਲੀ ਹੈ, ਗੱਡੀ ਦੇ ਹਿਸਾਬ ਨਾਲ ਸ਼ੀਟ ਲੱਗਦੀ ਹੈ। ਬਾਈ, ਇਹਨਾਂ ਵਿੱਚੋਂ ਸਾਰਿਆਂ 'ਚੋਂ ਮੈਨੂੰ ਥੋੜ੍ਹੀ ਜਿਹੀ ਇਹ ਠੀਕ ਲੱਗੀ ਹੈ, ਇਹ ਬਾਈ ਕਿਉਂ ਫਰਕ ਹੈ ਤੁਸੀਂ ਥੋੜ੍ਹਾ ਦੱਸ ਦਿਓ ਇਹਦੇ 'ਚ? ਬੇਸਿਕਲੀ ਤਾਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ CTK ਬਾਕੀ ਨਾਲੋਂ ਇਹ 2 mm ਥਿਕਨੈਸ ਹੈਗੀ, ਬਾਕੀ 1.8 ਹੈ। ਲਾਈਟ ਵੇਟ ਵੀ ਹੈਗੀ ਹੈ, ਕੋਈ ਜ਼ਿਆਦਾ ਵੇਟ ਨਹੀਂ ਹੈਗਾ, ਬਹੁਤ ਲਾਈਟ ਵੇਟ ਹੈ ਜੇ ਤੁਸੀਂ ਬਾਕੀ ਡੈਂਪਿੰਗ ਨਾਲ ਕੰਪੇਅਰ ਕਰੋ। ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਡੈਂਪਿੰਗ ਇੱਕ ਅੱਧੀ ਲੱਗਣੀ ਹੋਵੇ ਤਾਂ ਫਰਕ ਨਹੀਂ ਹੈ, ਜਦੋਂ ਆਪਾਂ ਸਾਰੀ ਡੈਂਪਿੰਗ ਕਰਨੀ ਤਾਂ ਸਾਨੂੰ ਵੇਟ ਵੀ ਕੰਸੀਡਰ ਕਰਨਾ ਪੈਂਦਾ ਕਿ ਗੱਡੀ ਜ਼ਿਆਦਾ ਹੈਵੀ ਨਾ ਹੋ ਜਾਵੇ। ਤਾਂ ਆਪਾਂ ਜੋ ਆਪਾਂ ਤੁਹਾਡੀ ਗੱਡੀ 'ਚ ਪਲਾਨ ਕੀਤਾ ਉਹ ਆਪਾਂ ਡਬਲ ਲੇ ਕਰਾਂਗੇ, ਪਲੱਸ ਇੱਕ ਗੱਤਿਆਂ ਦੀ ਡੈਂਪਿੰਗ ਆਉਂਦੀ ਹੈ ਫੋਮ ਵਾਲੀ, ਉਹ ਵੀ ਮੈਂ ਤੁਹਾਨੂੰ। ਅਤੇ ਇਹ ਚੀਜ਼ ਆ ਗਈ ਜੀ ਆਪਣੇ ਗੱਤਿਆਂ 'ਤੇ ਲੱਗਣ ਲਈ, ਇਹ ਤਾਂ ਲੱਗ ਗਈ ਆਪਣੀ ਬੋਡੀ ਪਾਰਟਸ 'ਤੇ। ਸਿੰਗਲ ਏਅਰ ਡਬਲ ਏਅਰ ਉਹ ਆਪਾਂ ਉਹਨੇ ਤੁਹਾਨੂੰ ਲਾਈਕ ਦਿਖਾਵਾਂਗੇ ਜਿਵੇਂ ਆਪਾਂ ਕਰਦੇ ਹਾਂ। ਇਹ ਆਪਣੇ ਲੱਗਦੇ ਗੱਤੇ 'ਤੇ, ਜਿਵੇਂ ਗੱਤੇ ਵਗੈਰਾ ਖੜਕਣ ਦੀ ਪ੍ਰੋਬਲਮ ਆਉਂਦੀ ਹੈ ਨਾ, ਉਹ ਚੀਜ਼ ਰਿਜ਼ੋਲਵ ਕਰਦੀ ਹੈ। ਜਿਵੇਂ ਗੱਤੇ ਖੱਡਿਆਂ ਖੁੱਡਿਆਂ 'ਚ ਥੋੜ੍ਹੇ ਵੱਜਦੇ ਆ ਤਾਂ ਉਹਦੀ ਜਿਹੜੀ ਆਵਾਜ਼ ਹੈ ਇਹ ਓਬਜ਼ਰਵ ਕਰਦੀ ਹੈ। ਬੇਸਿਕਲੀ ਫੋਮ ਹੈ, ਫੋਮ ਸਟੱਫ ਆਉਂਦਾ, ਇਹ ਵੀ ਸੈਲਫ ਅਡੀਸਿਵ ਹੈ, ਸਾਰੀ ਗੱਲ ਲੱਗੀ ਹੁੰਦੀ ਹੈ, ਆਹ ਚੀਜ਼ ਹੁੰਦੀ ਹੈ ਅੰਦਰ, ਇਹ ਫੋਮ ਵਾਲਾ ਸਟੱਫ ਹੈ। ਠੀਕ ਹੈ, ਤਾਂ ਇਹ ਗੱਤਿਆਂ 'ਚ ਪੇਸਟ ਹੋਏਗੀ, ਇਹਦੇ ਨਾਲ ਵੀ ਵਾਈਬ੍ਰੇਸ਼ਨ ਦਾ ਬਹੁਤ। ਇਹ ਥਰਡ ਲੇਅਰ ਡੈਂਪਿੰਗ ਆ ਗਈ, ਇੰਡੇਵਰ 3.2 ਜਾਂ ਥੋੜ੍ਹੀ ਲਗਜ਼ਰੀ ਜਿਹੜੀ ਅੱਜ ਕੱਲ੍ਹ SUV ਗੱਡੀ ਆ ਰਹੀ ਹੈ ਉਹਦੇ 'ਚ ਆਹ ਚੀਜ਼ ਆਉਂਦੀ ਹੈ, ਕੰਪਨੀ ਫਿਟਡ ਨਵੇਂ ਇੰਡੇਵਰ 'ਚ ਵੀ ਆ ਰਹੀ ਹੈ। ਅਤੇ ਆਪਾਂ ਇਹਦੇ 'ਚ ਐਡ ਆਨ ਕਰਾਂਗੇ, ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਇਹਦੇ ਪਿੱਛੋਂ ਲੱਗੀ ਹੋਈ ਆਉਂਦੀ ਹੈ, ਇਹ ਸਿਰਫ ਪਲਾਸਟਿਕ ਪੇਪਰ ਲੱਗਿਆ ਹੁੰਦਾ, ਇਹ ਇੱਧਰਲੇ ਵੀ ਥੋੜ੍ਹਾ ਜਿਹਾ ਇਹਨਾਂ ਨੇ ਫਿਲਿੰਗ ਕੀਤੀ ਹੁੰਦੀ ਹੈ, ਲਾਈਕ ਇਹ ਵੀ ਡੈਂਪਿੰਗ ਹੀ ਹੁੰਦੀ ਹੈ ਇੱਕ ਹਿਸਾਬ ਦੀ। ਅਤੇ ਬਾਕੀ ਤੁਸੀਂ ਇੱਦਾਂ ਡੋਰ ਹੁੰਦਾ ਸਾਰਾ, ਅਤੇ ਇਹਦੇ ਤੋਂ ਲੱਥ ਵੀ ਜਾਂਦੀ ਹੈ ਉੱਪਰ, ਤੁਸੀਂ ਇੱਦਾਂ ਲਾ ਕੇ ਦੇਖ ਸਕਦੇ ਹੋ, ਇਹ ਗਮ ਲੱਗੀ ਹੁੰਦੀ ਹੈ ਜਾਂ ਨੋਰਮਲੀ ਹੁੰਦੀ ਹੈ, ਤਾਂ ਆਪਾਂ ਸਾਰੀ ਲਾ ਦਾਂਗੇ। ਦੋਸਤੋ, ਇਹ ਸਾਰੀ ਖੁੱਲ੍ਹ ਗਈ ਹੈ ਅਤੇ ਸਾਰੀਆਂ ਚੀਜ਼ਾਂ ਤੁਹਾਡੇ ਨਾਲੋਂ ਬਾਰੀ ਨਾਲੋਂ ਖੋਲ੍ਹ ਲੈਂਦੇ ਨੇ। ਅਤੇ ਸਰ, ਇਹ ਜਿਹੜੇ ਖਾਨੇ ਖੂਨੇ ਵੈਸੇ ਇਹਦਾ ਕੀ ਬੈਨੀਫਿਟ ਹੁੰਦਾ ਹੈ? ਬੇਸਿਕਲੀ ਵੀ ਆ, ਹੁਣ ਦੇਖੋ ਜਿਵੇਂ ਆਪਾਂ ਉੱਤਰ ਪਲਾਸਟਿਕ ਦੀ ਸ਼ੀਟ ਉਤਾਰੀ ਹੈ, ਅਤੇ ਇਹ ਜਿਹੜੇ ਖਾਲੀ ਕਟਆਊਟਸ ਨੇ ਇਹਨਾਂ ਦਾ ਕੋਈ ਬੈਨੀਫਿਟ ਨਹੀਂ ਹੈ, ਬੇਸਿਕਲੀ ਕੋਸਟ ਕਟਿੰਗ ਹੈ ਕੰਪਨੀ ਦੀ, ਇਹ ਖਾਲੀ ਚੀਜ਼ਾਂ ਨੇ। ਹੁਣ ਆਪਾਂ ਜਿਵੇਂ ਫੋਕਸਵੈਗਨ ਪੋਲੋ ਵਗੈਰਾ ਦੇਖਦੇ ਹਾਂ, ਉਹਨਾਂ 'ਚ ਕਟਆਊਟਸ ਫਿਲ ਆਉਂਦੇ, ਇਸ ਲਈ ਆਪਾਂ ਨੂੰ ਉਹਦਾ ਆਡੀਓ ਵੀ ਬੜਾ ਅੱਛਾ ਲੱਗਦਾ, ਕਿ ਆਪਾਂ ਕਹਿੰਦੇ ਨੇ ਪੋਲੋ ਦੀ ਯਾਰ ਆਡੀਓ ਬੜਾ ਵਧੀਆ ਹੈ, ਸਟੋਕ ਆਡੀਓ ਬੜਾ ਅੱਛਾ ਹੈ, ਬੇਸਿਕਲੀ ਕੀ ਹੈ ਉਹ ਸਾਰਾ ਫਿਲਡ ਹੁੰਦਾ। ਹੁਣ ਆਪਣਾ ਮੋਟੋ ਵੀ ਇਹੀ ਹੈ, ਆਪਾਂ ਇਹਨੂੰ ਪਹਿਲੇ ਅੰਦਰ ਪੂਰਾ ਇਹਨੂੰ ਕਲੀਨ ਕਰਾਂਗੇ, ਜਿਹੜੀ ਆ ਮਿੱਟੀ ਮੁੱਟੀ ਸਾਰੀ ਹੈਗੀ ਹੈ, ਪੂਰਾ ਇਹਨੂੰ ਕਲੀਨ ਕਰਕੇ ਇਹ ਸਪੀਕਰਸ ਵੀ ਆਪਾਂ ਤਾਂ ਹੀ ਉਤਾਰੇ ਨੇ ਤਾਂ ਕਿ ਆਪਾਂ ਡੈਂਪਿੰਗ ਪੂਰੀ ਇਹਦੇ ਪਿੱਛੇ ਇਹਦਾ ਰਾਊਂਡ ਕਰਕੇ ਉਹਦੇ ਉੱਪਰ ਸਪੀਕਰ ਮਾਊਂਟ ਕਰਾਂਗੇ। ਉਹਦੇ ਨਾਲ ਕੀ ਹੈ, ਜੋ ਸਪੀਕਰ ਹਾਈ ਵੋਲਿਊਮ 'ਤੇ ਚੱਲਦਾ ਤਾਂ ਵਾਈਬ੍ਰੇਸ਼ਨਸ ਨਹੀਂ ਹੁੰਦੀ। ਬੇਸਿਕਲੀ ਕੀ ਹੈ, ਜੋ ਹੁਣ ਜਿਹੜਾ ਆਪਾਂ ਪਲਾਸਟਿਕ ਉਤਾਰਿਆ ਆਪਾਂ ਨੂੰ ਚਲਦੀ ਗੱਡੀ 'ਚ ਫੀਲ ਨਹੀਂ ਹੁੰਦਾ, ਬਟ ਜਦੋਂ ਸਪੀਕਰ ਚੱਲਦੇ ਉਹ ਅੰਦਰ ਫਰਫਰ ਕਰ ਰਿਹਾ ਹੁੰਦਾ, ਉਹ ਆਪਾਂ ਨੂੰ ਸੁਣਦਾ ਨਹੀਂ ਹੈ। ਹੁਣ ਉਹ ਵੀ ਚੀਜ਼ ਹਟ ਜਾਏਗੀ, ਆਪਾਂ ਪਲਾਸਟਿਕ ਨਹੀਂ ਲਗਾਉਣਾ, ਪੂਰੀ ਆਪਾਂ ਡੈਂਪਿੰਗ ਲਾਈਨ ਨੂੰ ਕਵਰ ਕਰਕੇ ਪਹਿਲੇ ਆਪਾਂ ਅੰਦਰਲੀ ਲੇਅਰ ਕਰਾਂਗੇ, ਫਿਰ ਆਪਾਂ ਬਾਹਰ ਲੇ ਕਰਾਂਗੇ, ਜਿਹੜੀ ਆਪਾਂ ਡਬਲ ਲੇਅਰ ਜਿਹਨੂੰ ਕਹਿੰਦੇ ਹਾਂ, ਉਹਦੇ ਨਾਲ ਤੁਹਾਡੀ ਜਿਹੜੀ ਆ ਸੋਲਿਡਨੈਸ ਹੈ ਜਾਂ ਚੀਜ਼ ਹੈ ਉਹ ਵੀ ਕਵਰ ਹੋ ਜਾਊ। ਬਈ, ਇੱਕ ਵਾਰੀ ਮੇਰੀ ਡੈਂਪਿੰਗ ਹੋ ਗਈ, ਸਰ ਇਹਦਾ ਦੱਸੋ ਹੁਣ। ਬੇਸਿਕਲੀ ਪਹਿਲੇ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਡੈਂਪਿੰਗ ਪ੍ਰੈਫਰ ਕਿਉਂ ਕੀਤੀ। ਹੁਣ ਇਹ ਡੈਂਪਿੰਗ 'ਚ ਫਲੈਕਸੀਬਿਲਿਟੀ ਬਹੁਤ ਅੱਛੀ ਹੈ,
ਆਪਾਂ ਨੂੰ ਜਦੋਂ ਬਾਹਰ ਲਗਾਉਣੀ ਹੁੰਦੀ ਅੰਦਰ ਇੰਨਾ ਮੈਟਰ ਨਹੀਂ ਕਰਦਾ ਅੰਦਰ ਜਿਹੜੀ ਮਰਜ਼ੀ ਲੱਗ ਜੇ ਕਿਉਂਕਿ ਅੰਦਰ ਤਾਂ ਆਪਾਂ ਪੀਸਿਸ ਕੱਟ ਕੱਟ ਪਹਿਲੇ ਗੱਲ ਵੀ ਦੱਸ ਦਿੰਦੇ ਕਿ ਅੰਦਰ ਵੀ ਡੈਂਪਿੰਗ ਹੋਈ ਹੋਈ ਹੈ ਤੁਸੀਂ ਉਹ ਸ਼ੀਟ ਦੇਖ ਸਕਦੇ ਹੋ ਲੱਗੀ ਇੱਕ ਇਹਦੇ ਅੰਦਰਲੇ ਪੋਰਸ਼ਨ ਲੱਗੀ ਹੈ ਕਿ ਬਾਹਰ ਵਾਲੇ ਨੂੰ ਲੱਗੀ ਹੈ ਅਤੇ ਬਾਹਰ ਲਈ ਆਪਾਂ ਨੂੰ ਫਲੈਕਸੀਬਿਲਿਟੀ ਜ਼ਿਆਦਾ ਚਾਹੀਦੀ ਹੁੰਦੀ ਤਾਂ ਕਿ ਪੂਰੀ ਅੱਛੀ ਤਰ੍ਹਾਂ ਗ੍ਰਿਪਿੰਗ ਕਰ ਜਾਵੇ ਬਾਡੀ ਨਾਲ ਜਿੰਨੀ ਅੱਛੀ ਪੇਸਟ ਹੋਏਗੀ ਉਨੀ ਜ਼ਿਆਦਾ ਉਹ ਅੱਛਾ ਸਾਊਂਡ ਪਰੂਫ ਇਫੈਕਟ ਕਰੇਗੀ ਹੁਣ ਆਪਾਂ ਇਸੇ ਲਈ ਬਾਹਰ ਆਪਾਂ ਆਹ ਲਗਾਈਏ ਦੇਖੋ ਤੁਸੀਂ ਕਿੰਨੀ ਅੱਛੀ ਤਰੀਕੇ ਨਾਲ ਬੈਠੀ ਹੋਈ ਸਾਰੀ ਵਾਇਰਿੰਗ ਵਗੈਰਾ ਸਾਰੀ ਇੱਕਦਮ ਪਰਫੈਕਟਲੀ ਫਿੱਟ ਹੈ ਹੁਣ ਜਿਹੜਾ ਤੁਹਾਨੂੰ ਮੇਨ ਡਿਫਰੈਂਸ ਦਿਖਾਉਣਾ ਡਬਲ ਦਾ ਫਾਇਦਾ ਉਹ ਆਹ ਚੀਜ਼ ਹੈ ਜੇ ਆਪਾਂ ਸਾਊਂਡ ਦਾ ਚੈੱਕ ਕਰੀਏ ਆਹ ਹਾਲੇ ਹੋਈ ਨਹੀਂ ਹੈਗੀ ਬਾਰੀ ਭਾਰੀ ਹੋ ਗਈ ਤੁਹਾਨੂੰ ਸਾਊਂਡ ਤੋਂ ਪਤਾ ਲੱਗ ਜੂਗਾ ਹੈਵੀ ਹੋ ਜਾਂਦੀ ਹੈ ਡਬਲ ਠੀਕ ਹੈ ਬਈ ਮੇਰਾ ਨਾ ਸਟੀਅਰਿੰਗ ਦਾ ਜਿਹੜਾ ਕਵਰ ਸੀ ਉਹ ਵੀ ਖਰਾਬ ਹੋ ਗਿਆ ਤੁਸੀਂ ਕਈ ਲੋਕਾਂ ਨੇ ਸਾਰਾ ਸਾਰਾ ਚੜਾਇਆ ਹੁੰਦਾ ਬਟ ਮੈਂ ਅੱਧਾ ਚੜਾਇਆ ਸੀ ਹਾਫ ਇਹ ਜਿਹੜਾ ਇੰਨਾ ਪਿੱਛੋਂ ਆਉਂਦਾ ਇਹ ਖਰਾਬ ਹੋ ਚੁੱਕਾ ਤੁਸੀਂ ਦੇਖ ਸਕਦੇ ਹੋ ਇਹਦੀ ਕੰਡੀਸ਼ਨ ਦੇਖੋ ਕਿੱਡਾ ਖਰਾਬ ਹੋ ਗਿਆ ਅਤੇ ਇਹ ਕਾਰੋਬਾਰ ਵਾਲਿਆਂ ਨੂੰ ਮੈਂ ਬਾਈ ਨੂੰ ਕਿਹਾ ਕਹਿੰਦੇ ਸਰ ਇੰਨਾ ਵੀ ਚੇਂਜ ਹੋ ਜਾਂਦਾ ਅਸੀਂ ਚੇਂਜ ਕਰ ਦਿੰਦੇ ਹਾਂ ਅਤੇ ਤੁਹਾਨੂੰ ਮੈਂ ਇਹ ਵੀ ਚੇਂਜ ਕਰਕੇ ਦਿਖਾਉਂਦਾ ਕਿ ਲਾਈਕ ਇਹ ਵੀ ਤੁਹਾਨੂੰ ਚੇਂਜ ਕਰਕੇ ਦਿਖਾਉਂਦਾ ਵੀ ਇਹ ਕਿਵੇਂ ਦਾ ਹੋ ਜਾਂਦਾ ਹੁਣ ਉਹਨੂੰ ਆਪਾਂ ਚੇਂਜ ਕਰ ਦਿੰਦੇ ਹੁਣ ਉਹਨਾਂ ਦਾ ਸਿਲਾਈ ਹੋ ਜਾਂਦਾ ਬੜਾ ਵਧੀਆ ਬਈ ਸਾਰੀ ਸਾਰੀ ਡੈਂਪਿੰਗ ਹੋ ਗਈ ਗੱਡੀ ਨੂੰ ਅਤੇ ਆਲਮੋਸਟ ਤੁਸੀਂ ਦੇਖ ਸਕਦੇ ਹੋ ਗੱਡੀ ਵਧੀਆ ਸਪੀਕਰ ਵਗੈਰਾ ਵੀ ਦੋਹਰੇ ਫਿੱਟ ਹੋ ਗਏ ਸਾਰੀ ਫਿਟਿੰਗ ਚੱਲ ਰਹੀ ਹੈ ਅਤੇ ਸਾਰਾ ਪਰਫੈਕਟ ਫਿੱਟ ਹੋ ਗਿਆ ਗੱਡੀ ਥੋੜ੍ਹੀ ਜਿਹੀ ਮਤਲਬ ਬਾਰੀ ਹੁਣ ਮਤਲਬ ਵਧੀਆ ਲੱਗੂਗੀ ਫੀਲ ਬੜੀ ਵਧੀਆ ਆਉਂਦੀ ਹੈ ਲਾਈਕ ਬਾਰੀ ਜੋ ਖੋਲਦੇ ਹਾਂ ਜਾਂ ਬੰਦ ਕਰਦੇ ਹਾਂ ਨਾ ਬੜੀ ਸੋਹਣੀ ਫੀਲ ਆਉਂਦੀ ਹੈ ਲਗਜ਼ਰੀ ਵਾਲੀ ਤੁਸੀਂ ਜਦੋਂ ਕਰਾਓਗੇ ਤੁਹਾਨੂੰ ਪਤਾ ਵੀ ਲੱਗ ਜਾਏ ਕਿਸੇ ਗੱਡੀ ਨੂੰ ਹੋਈ ਹੈ ਅਤੇ ਖੋਲ੍ਹ ਕੇ ਜ਼ਰੂਰ ਦੇਖਿਓ ਬਾਰੀ ਤੁਹਾਨੂੰ ਵਧੀਆ ਲੱਗੂਗਾ ਬਾਈ ਇੱਕ ਚੀਜ਼ ਹੋਰ ਦੱਸਦਾ ਲਾਈਕ ਜਿਨ੍ਹਾਂ ਦੇ ਸ਼ੀਸ਼ੇ ਆਹ ਜਿਹੜੇ ਨੇ ਆਹ ਵਾਲੇ ਸ਼ੀਸ਼ੇ ਨੇ ਜਿਹੜੇ ਦੋਵਾਂ ਸਾਈਡ ਦੇ ਜਿਨ੍ਹਾਂ ਦੇ ਲਾਈਕ ਬੰਦ ਨਹੀਂ ਹੁੰਦੇ ਗੱਡੀ ਜਿਨ੍ਹਾਂ ਦੇ ਅੰਦਰਲੇ ਬੰਨੇ ਸ਼ੀਸ਼ੇ ਓਪਰੇਟ ਹੁੰਦੇ ਨੇ ਗੱਡੀ ਦੇ ਵਿੱਚ ਠੀਕ ਹੈ ਉਹਨਾਂ ਦੇ ਸ਼ੀਸ਼ੇ ਜਿਨ੍ਹਾਂ ਦੇ ਬੰਦ ਨਹੀਂ ਹੁੰਦੇ ਜੋ ਗੱਡੀ ਆਪਾਂ ਲੋਕ ਕਰਦੇ ਹਾਂ ਤੇ ਬੰਦ ਨਹੀਂ ਹੁੰਦੇ ਆਟੋਮੈਟਿਕ ਉਹਦੇ ਵਾਸਤੇ ਵੀ ਇਹਦਾ ਹੱਲ ਹੈਗਾ ਉਹਦੇ ਵਾਸਤੇ ਇੱਕ ਰਿਲੇਅ ਲੱਗਦੀ ਹੈ ਬਾਈ ਤੁਹਾਨੂੰ ਦੱਸ ਦਿੰਦਾ ਅਤੇ ਨੋਰਮਲੀ ਜਦੋਂ ਗੱਡੀ ਲੋਕ ਕਰਦੇ ਹੋ ਨਾਲ ਹੀ ਬੰਦ ਹੋ ਜਾਂਦੇ ਗੱਡੀ ਖੋਲੋਗੇ ਚਾਬੀ ਦੇ ਉੱਤੋਂ ਤੁਸੀਂ ਨਾਲ ਹੀ ਸ਼ੀਸ਼ੇ ਵੀ ਖੁੱਲ੍ਹ ਜਾਂਦੇ ਠੀਕ ਹੈ ਬੜੀ ਵਧੀਆ ਚੀਜ਼ ਹੈ ਜਦੋਂ ਸ਼ੀਸ਼ੇ ਬਚ ਜਾਂਦੇ ਨੇ ਕਿ ਸ਼ੀਸ਼ੇ ਥੋੜ੍ਹੇ ਟੁੱਟਦੇ ਨਹੀਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਕਾਲੀ ਜਲਦੀ ਜਲਦੀ ਦੇ ਵਿੱਚ ਸ਼ੀਸ਼ੇ ਬੰਦ ਕਰਨੇ ਭੁੱਲ ਜਾਂਦੇ ਹਾਂ ਠੀਕ ਹੈ ਲਾਈਕ ਇਹਨਾਂ ਨੂੰ ਕਲੋਜ਼ ਕਰਨਾ ਅਤੇ ਇਸ ਕਰਕੇ ਫਿਰ ਉਹ ਬੜੀ ਵਧੀਆ ਚੀਜ਼ ਹੈ ਮੈਨੂੰ ਜ਼ਰੂਰ ਸੀ ਗੱਡੀਆਂ ਦੇ ਵਿੱਚ ਮੋਸਟਲੀ ਉਹ ਸਿਸਟਮ ਨਹੀਂ ਆਉਂਦਾ ਕਈਆਂ 'ਚ ਆਉਂਦਾ ਪਰ ਪਹਿਲੇ ਵਾਲਿਆਂ 'ਚ ਨਹੀਂ ਸੀ ਆਉਂਦਾ ਇਸ ਕਰਕੇ ਤੁਸੀਂ ਸਿਰਫ ਇੱਕ ਰਿਲੇਅ ਲੱਗਦੀ ਹੈ ਅਤੇ ਸ਼ੀਸ਼ੇ ਸਾਰੇ ਸਾਰੇ ਬੰਦ ਹੋ ਜਾਂਦੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਇਹ ਰਿਲੇਅ ਕਿੱਟ ਵੀ ਹੈ ਜਿਹੜੀ ਤੁਹਾਡੀ ਰਿਕੁਆਇਰਮੈਂਟ ਹੈਗੀ ਆਟੋਮੈਟਿਕ ਫੋਲਡ ਕਰਨ ਦੀ ਸਾਈਡ ਮਿਰਰਸ ਇਹ ਰਿਲੇਅ ਕਿੱਟ ਲੱਗਦੀ ਹੈ ਸਾਰੀ ਕਪਲਰ ਟੂ ਕਪਲਰ ਫਿਟਿੰਗ ਹੁੰਦੀ ਹੈ ਤੁਸੀਂ ਇਹ ਦੇਖ ਸਕਦੇ ਹੋ ਇੱਦਾਂ ਹੁੰਦੀ ਹੈ ਅਤੇ ਨੋਰਮਲ ਕਪਲਰ ਟੂ ਕਪਲਰ ਹੁੰਦੀ ਹੈ ਨੋਰਮਲ ਰਿਲੇਅ ਹੁੰਦੀ ਹੈ ਇਹ ਤੁਹਾਡੇ ਵਾਲੇ ਮਾਡਲ ਦੀ ਓਲਡ ਫੋਰਚੂਨਰ ਦੀ ਅਲੱਗ ਹੈ ਨਿਊ ਫੋਰਚੂਨਰ ਦੀ ਅਲੱਗ ਹੈ ਸਾਰੀ ਗੱਡੀਆਂ ਦੀ ਆਉਂਦੀ ਹੈ ਮੋਸਟਲੀ ਹਰ ਇੱਕ ਆਲਮੋਸਟ ਸਾਰੀ ਗੱਡੀਆਂ ਦੀ ਅਤੇ ਇਹ ਲੱਗੇਗੀ ਉਹਦੇ 'ਚ ਜਿਹਦੇ 'ਚ ਤੁਹਾਡਾ ਅੰਦਰੋਂ ਆਟੋਮੈਟਿਕ ਬੰਦ ਕਰਨ ਦਾ ਆਪਸ਼ਨ ਹੈਗਾ ਠੀਕ ਹੈ ਸਰ ਇਹ ਕਿੰਨੀ ਕਾਸਟਿੰਗ ਹੁੰਦੀ ਹੈ ਇਹ ਤਕਰੀਬਨ ਲਗਾ ਕੇ ਚਲੋ 1200 ਤੋਂ ਲੈ ਕੇ 1800 ਤੱਕ ਆਲਮੋਸਟ ਹਰ ਗੱਡੀ ਦੀ ਆ ਹੀ ਜਾਂਦੀ ਹੈ ਬਾਕੀ ਗੱਡੀ ਟੂ ਗੱਡੀ ਵੇਰੀ ਕਰਦਾ ਪ੍ਰਾਈਸ ਠੀਕ ਹੈ ਅਤੇ ਇਹ ਸਾਕਟ ਟੂ ਸਾਕਟ ਹੈ ਸਰ ਦੋ ਤਾਰਾਂ ਦਿੱਤੀ ਹੋਈਆਂ ਸਿੱਧਾ ਲੱਗ ਜਾਏਗਾ ਉਹਦੇ ਬਾਈ ਇਹ ਤੁਸੀਂ ਹੁਣ ਮੇਰਾ ਸਟੇਅਰਿੰਗ ਦੇਖ ਸਕਦੇ ਹੋ ਗੱਡੀ ਦਾ ਕਿੱਡਾ ਵਧੀਆ ਬਿਲਕੁਲ ਨਵੇਂ ਵਾਲਾ ਹੀ ਹੋ ਗਿਆ ਤਾਂ ਪ੍ਰੋਪਰ ਜਿੱਦਾਂ ਕੰਪਨੀ ਦਾ ਹੁੰਦਾ ਉਦਾਂ ਦਾ ਉੱਦਾਂ ਹੀ ਹੋ ਗਿਆ ਹੁਣ ਬਿਲਕੁਲ ਵਧੀਆ ਹੋ ਗਿਆ ਤੁਸੀਂ ਡਿਫਰੈਂਸ ਦੇਖ ਹੀ ਸਕਦੇ ਹੋ ਪਹਿਲਾਂ ਵਾਲਾ ਅਤੇ ਹੁਣ ਵਾਲਾ ਕੱਲੇ ਸਟਿਚਿੰਗ ਦੀ ਇਹਦੀ ਸਟਿਚਿੰਗ ਭਾਅ ਜੀ ਤੁਸੀਂ ਲਗਾ ਕੇ ਚਲੋ ਜੇ ਇੱਦਾਂ ਦਾ ਪੂਰਾ OEM ਸਟਿਚਿੰਗ ਕਰਨੀ ਹੈ ਜਿਵੇਂ ਟੋਮਬਰ ਵਗੈਰਾ ਜਾਂਦਾ ਉਦਾਂ ਲਗਾ ਕੇ ਚਲੋ 1500 ਤੋਂ 2500 ਦੇ ਵਿੱਚ ਖਰਚਾ ਆ ਜਾਂਦਾ ਡਿਪੈਂਡਸ ਅਪੋਨ ਮਟੀਰੀਅਲ ਕਿਹੜਾ ਤੁਸੀਂ ਸਿਲੈਕਟ ਕਰਦੇ ਹੋ ਕਿੰਨਾ ਟਾਈਮ ਲਾਉਂਦੇ ਹੋ ਨੋਰਮਲੀ 2 ਘੰਟੇ ਦਾ ਟਾਈਮ ਲੱਗ ਜਾਂਦਾ ਆਰਾਮ ਨਾਲ ਸਟਿਚ ਕਰਨ ਬਾਕੀ ਜੇ ਨੋਰਮਲ ਸਟੀਅਰਿੰਗ ਕਵਰ ਹੈ ਉਹ ਚੀਜ਼ ਵੀ ਹੁੰਦੀ ਹੈ ਆਪਣੇ ਕੋਲ ਤਾਂ 300 ਰੁਪਏ ਅਤੇ ਬਾਕੀ ਹੈ ਕਿ ਡੈਂਪਿੰਗ ਵੀ ਕੰਪਲੀਟ ਹੋ ਚੁੱਕੀ ਹੈ ਅਤੇ ਸਰ ਇੱਕ ਐਸਟੀਮੇਟ ਦੇ ਦਿਓ ਵੈਸੇ ਵੀ ਇਹ ਫੋਰਚੂਨਰ ਦਾ ਕਿੰਨੀ ਕੋਸਟ ਆਉਂਦੀ ਹੈ ਵੈਸੇ ਸ਼ੀਟ ਦੇ ਹਿਸਾਬ ਨਾਲ ਸਿਸਟਮ ਹੁੰਦਾ ਉਹ ਵੀ ਤੁਸੀਂ ਥੋੜ੍ਹੀ ਬਰੀਫ ਕਰ ਦਿਓ ਦੇਖੋ ਇਹਦੇ 'ਚ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਪਰ ਸ਼ੀਟ ਦੇ ਅਕੋਰਡਿੰਗ ਪ੍ਰਾਈਜ਼ ਹੁੰਦਾ ਪਲੱਸ ਜਿਵੇਂ ਫੋਰਚੂਨਰ ਦੇ ਆਪਾਂ 4 ਡੋਸ ਕੀਤੇ ਆ ਡਬਲ ਲੇਅਰ ਤਾਂ ਇਹਦੇ 'ਚ 8 ਤੋਂ 10 ਸ਼ੀਟਾਂ ਦਾ ਐਸਟੀਮੇਟ ਰਹਿੰਦਾ ਠੀਕ ਹੈ ਬਾਕੀ ਉਹ ਤੁਸੀਂ ਦੇਖੋ 450 ਤੋਂ ਲੈ ਕੇ 1250-1300 ਤੱਕ ਦੀ ਸ਼ੀਟ ਆਉਂਦੀ ਹੈ ਜਿਹੜੀ ਵੀ ਸ਼ੀਟ ਲਗਾਵਾਂਗੇ ਉਸ ਅਕੋਰਡਿੰਗ ਮਲਟੀਪਲਾਈ ਕਰਕੇ ਪਹਿਲਾਂ ਮੈਂ ਤੁਸੀਂ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ ਅਤੇ ਲਾ ਸਕਦੇ ਹੋ ਕੋਈ ਇਸ਼ੂ ਨਹੀਂ ਬਾਕੀ ਇਹਦੀ ਜਿਹੜੀ ਡਿਟੇਲ ਆ ਮੈਂ ਹੋਰ ਦੇ ਦੂੰਗਾ ਮੇਰੇ ਇੰਸਟਾਗ੍ਰਾਮ ਤੁਸੀਂ ਫੋਲੋ ਕਰ ਸਕਦੇ ਹੋ ਅਤੇ ਉੱਥੇ ਤੁਹਾਨੂੰ ਮੈਂ ਇਹਦੀ ਪ੍ਰੋਪਰ ਵੀ ਜਿਹੜੀ ਸਾਊਂਡ ਪਰੂਫਿੰਗ ਦੀ ਵੀ ਦਿਖਾ ਦਾਂਗੇ ਬਾਕੀ ਇਹ ਜ਼ਿਆਦਾ ਡੈਂਪਿੰਗ ਦੇ ਉੱਤੇ ਸੀਗੀ ਬਾਕੀ ਨਿੱਕੀਆਂ ਮੋਟੀਆਂ ਮੈਂ ਲਾਈਟਸ ਚੇਂਜ ਕੀਤੀਆਂ ਅੰਦਰ ਵਾਲੀਆਂ ਵਾਈਟ ਲਾਈਟਸ ਕੀਤੀਆਂ ਆਪਾਂ ਉਹ ਵੀ ਦਿਖਾ ਦਿੰਦੇ ਹਾਂ ਬਾਈ ਦਿਖਾ ਦਿਓ ਮਾੜੇ ਜਿਹਾ ਕਿ ਮਤਲਬ ਬੇਸਿਕ ਜਿਵੇਂ ਨੋਰਮਲ ਆਪਾਂ ਵਾਈਟ ਲਾਈਟਸ ਕਰਦੇ ਵਾਈਟ ਲਾਈਟਸ ਕੀਤੀਆਂ ਹੋਈਆਂ ਇਹ ਕਿੰਨੀ ਕੁ ਕੋਸਟ ਕਰਦੀਆਂ ਨੇ ਮੈਂ ਨੋਰਮਲੀ ਨੋਰਮਲ 50 ਰੁਪਏ ਦਾ 100 ਰੁਪਏ ਦੀ ਐਲਈਡੀ ਆ ਜਾਂਦੀ ਹੈ ਇੱਕ ਜਿਹੜੀ ਮੇਨ ਚੀਜ਼ ਹੈ ਸ਼ੀਸ਼ੇ ਜਿਹੜੇ ਫੋਲਡਿੰਗ ਮਿਰਰ ਕੀਤੇ ਅਸੀਂ ਉਹ ਦਿਖਾ ਦਿਓ ਹੁਣ ਤੁਹਾਨੂੰ ਦਿਖਾਉਣਾ ਮੈਂ ਲੈ ਕੇ ਆਪਣੀ ਗੱਡੀ ਦੇ ਜਿਹੜੇ ਦੋਵੇਂ ਸ਼ੀਸ਼ੇ
CARROBAR ਲੁਧਿਆਣਾ ਕਰਕੇ ਮੈਂ ਸਕਰੀਨਸ਼ਾਟ ਹੀ ਪਾ ਦਿੰਦਾ ਉਹਦਾ ਲਾਈਕ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਉਹ ਤੁਸੀਂ ਡੇਲੀ ਅਪਡੇਟਸ ਤੁਹਾਨੂੰ ਸਾਰਾ ਕੁਝ ਤੁਸੀਂ ਦੇਖਣ ਨੂੰ ਮਿਲੇਗਾ ਜੋ ਵੀ ਆਪਾਂ ਕੰਮ ਕਰਦੇ ਹਾਂ ਡੇਲੀ ਅਪਡੇਟਸ ਹੁੰਦੀਆਂ ਨੇ ਪਲੱਸ ਆਪਣਾ ਐਡਰੈਸ ਪੈਂਦਾ ਹੈਗਾ ਸ਼ੇਰਪੁਰ ਚੌਂਕ ਜੀ ਟੀ ਰੋਡ ਲੁਧਿਆਣਾ ਅਤੇ ਸਰ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਹੋ ਸਰ ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ ਸੰਡੇ ਕਲੋਜ਼ ਹੁੰਦੇ ਹੋ ਸੰਡੇ ਕਲੋਜ਼ ਫਿਲਹਾਲ ਕਲੋਜ਼ ਚੱਲ ਰਿਹਾ ਲੋਕਡਾਊਨ ਦਾ ਥੋੜ੍ਹਾ ਇਸ਼ੂ ਹੈ ਬਾਕੀ ਵੈਸੇ ਨੋਰਮਲ ਅਤੇ ਬਾਕੀ ਤੁਸੀਂ ਕਾਲ ਕਰਕੇ ਆ ਸਕਦੇ ਹੋ ਕਿਤੇ ਦੂਰੋਂ ਨੇੜੇ ਹੋਏ ਉਹਨਾਂ 'ਤੇ ਕਾਲ ਕਰ ਸਕਦੇ ਆ ਅਤੇ ਬਾਕੀ ਥੈਂਕ ਯੂ ਸੋ ਮੱਚ ਅਤੇ ਮੈਨੂੰ ਵੀ ਤੁਸੀਂ ਇੰਸਟਾਗ੍ਰਾਮ ਫੋਲੋ ਕਰ ਸਕਦੇ ਹੋ ਦਿਆ ਅੰਡਰਸਕੋਰ ਕਰਨ ਦੇ ਨਾਮ ਦੇ ਉੱਤੇ ਅਤੇ ਚੈਨਲ ਜ਼ਰੂਰ ਫੋਲੋ ਕਰ ਲਿਓ ਉਹਨਾਂ ਦੀ ਵੀਡੀਓਜ਼ ਵਾਸਤੇ ਅਤੇ ਮਿਲਦੇ ਹਾਂ ਹੋਰ ਨਵੇਂ ਵੀਡੀਓਜ਼ ਲੈ ਕੇ